Assalamu alaikum, welcome back to my channel once again. I am Zafar Teja and I hope you will be fine and fine. Today is a very special day, a very big day. It is not a big day, it is not a big day, it is a big day. It is a big day, I am very happy. If you don't know, I will go ahead and tell you that I am making my videos on this channel. I am making my iPhone X. Hopefully, inshallah, today's video ये आईफोन एक्स तो बनाया गया आखिरी वीडियो होएगा क्योंकि मैं एक नवा कैमरा बाय किया है वो आज डिलीवर होया डिलीवर तो उन्हें यस्टरडे होना चाहिए लेकिन समहाउ और डिलीवरी कंपनी ने कुछ थे मसला बन गया सी और डिपो दे बच्चे मेरा पार्सल लाभ नहीं सके इसलिए दिन डिले हो गया कल मैं बड़ा इंतजार करवाया उन्होंने तो आज का जो स्पेशल वीडियो है जस्ट अबाउट अनबॉक्सिंग माय न्यू कैमरा ते इधर तो मैं तुम दसंगा कि मैं केरे केरे लेंसेज लाए ने केरा कैमरा लिया क्यों लिया है ते चलो लेट्स स्टार्ट डूइंग द अनबॉक्सिंग फर्स्ट ऑफ़ ऑल लेट मी टेल यू कि मैं कैमरा केरा बाय कीता कैमरा मैं बाय कीता या कैनन दा M50 EOS M50 इधर तो नॉर्मली जरा पैक आंदा या उधर च एक केट लेंस आंदा है लेकिन समहाउ आई डिड मैनेज टू फाइंड अ pack with the two kit lenses. Ek jada lens a oh hega ya, if I can find it. Yeah, ek jada lens a oh hega 55 to 200 mm. The jada second one oh 15 to 45 mm. The obviously na Canon da EOS M50 mirrorless camera ya. ते लेट्स स्टार्ट डूइंग अनबॉक्सिंग तो देख रहे हैं ये वेच की उन्हें सानू दिता है एस यूजुअल सम की कंडीयर कॉपियां आई थिंक या देख बैटरी strap हाँ मेरे ख्याल battery the charger power cable and I think this is lens ये जरा मेरा ख्याल आ 15 to 45 वाला lens होएगा Yes, ये 15 to 45 mm वाला lens है। Second ये साड़ी को दूसरा lens है। यस ये है का जी 15 to 55 to 200 mm एंड देन फाइनली आई थिंक इस द बिच हम सिर्फ जाएगी ये कैमरा बॉडी आया जी कैनन M50 मिररलेस कैमरा बॉडी ते बहुत ही लाइट वेट बहुत ही स्मॉल क्योंकि जेटे आज तक मैं कन्वेंशनल डीएसएलआर कैमरास देखे ने उस साइज़ देवेच काफी बड़े होंदे ने काफी वेट होंदा उन्हें दा बट उन्हें दे बिल्कुल खिलाफ ये जेटा या बहुत ही स्मॉल ते साइज़ देवेच ना लाइट वेट कैमरा है दें इना इस बॉक्स के नाल मैं कुछ एडिशनल चीज़ें बाय की थीं ऐसी क्या एक मैं बाय की था या कैनन दा ईओ
EF EOS M mount adapter. It basically Canon the lens range and EF and EFS. ਉਹ ਜਿਹੜੇ ਲੈਂਸਸ ਨੇ ਨਾ ਉਹ ਕੈਨਨ ਦੀ ਐਮ ਸੀਰੀਜ਼ ਮਿਰਰਲੈਸ ਕੈਮਰਾ ਦੇ ਉੱਤੇ ਫਿੱਟ ਨਹੀਂ ਬੈਠਦੇ ਜਸਟ ਬਿਕੋਜ਼ ਉਹ ਜਿਹੜੇ ਲੈਂਸਸ ਨੇ ਉਹ ਕਨਵੈਨਸ਼ਨਲ ਡੀ ਐਸ ਐਲ ਆਰ ਕੈਮਰਾਜ਼ ਵਾਸਤੇ ਬਣਾਏ ਗਏ ਨੇ ਉਹ ਸਾਈਜ਼ 'ਚ ਬੜੇ ਹੁੰਦੇ ਨੇ ਅਤੇ ਉਹ ਜਿਹੜੇ ਨਾ ਇਸ ਛੋਟੇ ਮਾਊਂਟ ਦੇ ਉੱਤੇ ਫਿੱਟ ਨਹੀਂ ਬੈਠ ਸਕਦੇ ਇਸ ਲਈ ਉਹਨਾਂ ਲੈਂਸਸ ਨੂੰ ਇਹਨਾਂ ਮਿਰਰਲੈਸ ਕੈਮਰਿਆਂ ਦੇ ਉੱਤੇ ਫਿੱਟ ਕਰਨ ਵਾਸਤੇ ਕੈਨਨ ਨੇ ਇੱਕ ਇਹ ਮਾਊਂਟ ਅਡਾਪਟਰ ਬਣਾਇਆ ਆਹ ਵਾਲਾ ਜੀ ਉਹ ਅਡਾਪਟਰ ਇਹ ਬੇਸਿਕਲੀ ਇੱਕ ਸਾਈਡ ਤੋਂ ਮਿਰਰਲੈਸ ਕੈਮਰਾ ਦੇ ਨਾਲ ਅਟੈਚ ਹੁੰਦਾ ਅਤੇ ਦੂਸਰੀ ਸਾਈਡ ਤੋਂ ਜਿਹੜਾ ਕਨਵੈਨਸ਼ਨਲ ਈ ਐਫ ਔਰ ਈ ਐਫ ਐਸ ਰੇਂਜ ਵਾਲਾ ਕੈਨਨ ਦਾ ਲੈਂਸ ਆ ਉਹ ਤੁਸੀਂ ਉਹਦੇ ਨਾਲ ਫਿੱਟ ਕਰ ਸਕਦੇ ਹਾਂ ਇਸ ਵਾਸਤੇ ਇਹ ਇਹ ਮੈਂ ਆਈਟਮ ਬਾਈ ਕੀਤਾ ਦੈਨ ਫਾਈਨਲੀ ਮੈਂ ਜਿਹੜਾ ਮੇਨ ਵਲੋਗਿੰਗ ਵਾਸਤੇ ਮੈਂ ਇੱਕ ਲੈਂਸ ਬਾਈ ਕੀਤਾ ਹੈ ਔਨ ਟੋਪ ਆਫ ਟੂ ਕਿਟ ਲੈਂਸਿਸ ਉਹ ਮੈਂ ਆਹ ਬਾਈ ਕੀਤਾ ਹੈ ਕੈਨਨ ਦਾ ਈ ਐਫ ਐਸ 10-18mm ਇਹ ਜਿਹੜਾ ਲੈਂਸ ਆ ਇਹ ਅਲਟਰਾ ਵਾਈਟ ਐਂਗਲ ਲੈਂਸ ਆ ਇਹ ਉਹ ਲੈਂਸ ਆ ਜਿਹੜਾ ਮੈਂ ਹੁਣ ਮੇਨਲੀ ਆਪਣੀ ਵਲੋਗਿੰਗ ਦੇ ਵਿੱਚ ਯੂਜ਼ ਕਰਿਆ ਕਰਾਂਗਾ ਯੈਸ 10-18mm ਕੈਨਨ ਅਲਟਰਾ ਵਾਈਡ ਈ ਐਫ ਐਸ 10-18mm ਇਹ ਹੋ ਗਿਆ ਜੀ ਤਕਰੀਬਨ ਸਾਰਾ ਸਟੱਫ ਜਿਹੜਾ ਮੈਂ ਔਡਰ ਕੀਤਾ ਸੀ ਅਤੇ ਡੱਬੇ ਦੇ ਵਿੱਚੋਂ ਨਿਕਲਿਆ ਦਾ ਮੇਨ ਰੀਜ਼ਨ ਮੈਂ ਕੈਨਨ ਦਾ ਐਮ ਫਿਫਟੀ ਕਿਉਂ ਬਾਏ ਕੀਤਾ ਹੈ ਮੈਂ ਕਾਫੀ ਰਿਸਰਚ ਕੀਤੀ ਸੀਗੀ ਔਰ ਐਂਟਰੀ ਲੈਵਲ ਜਿਹੜੇ ਮਿਰਰਲੈਸ ਕੈਮਰਾਜ਼ ਨੇ ਉਹਨਾਂ ਦੇ ਵਿੱਚ ਸੋਨੀ ਔਰ ਕੈਨਨ ਦੀਆਂ ਮਤਲਬ ਆਪਸ਼ਨਸ ਅਵੇਲੇਬਲ ਨੇ ਸੋਨੀ ਦੇ ਜਿਹੜੇ ਫੋਨਸ ਨੇ ਨਾ ਸੋਰੀ ਸੋਨੀ ਦੇ ਜਿਹੜੇ ਕੈਮਰਾਜ਼ ਨੇ ਉਹ ਕਾਫੀ ਬੈਟਰ ਨੇ ਕੈਨਨ ਨਾਲੋਂ ਲਾਈਕ ਉਹਨਾਂ ਦੇ ਸੈਂਸਰ ਕੈਪੇਬਿਲਿਟੀ ਉਹਨਾਂ ਦੀਆਂ ਪ੍ਰੋਸੈਸਰ ਦੀ ਜਿਹੜੀ ਕੈਪੇਬਿਲਿਟੀ ਹੈ ਕਲਰ ਸਕੀਮ ਹਰ ਚੀਜ਼ ਦੇ ਵਿੱਚ ਤੁਸੀਂ ਦੇਖ ਲਓ ਥੋੜ੍ਹਾ ਥੋੜ੍ਹਾ ਮਤਲਬ ਫਰੈਕਸ਼ਨਲੀ ਸੋਨੀ ਦੇ ਜਿਹੜਾ ਕੈਮਰਾਜ਼ ਨੇ ਉਹ ਕੈਮਰਿਆਂ ਨਾਲ ਬੈਟਰ ਨੇ ਲੇਕਿਨ ਕੈਨਨ ਦੀਆਂ ਜਿਹੜੀਆਂ ਕੁਆਲਿਟੀਜ਼ ਨੇ ਨਾ ਉਹਨਾਂ ਦੇ ਵਿੱਚੋਂ ਜਿਹੜੀ ਇੱਕ ਬਹੁਤ ਇੰਪੋਰਟੈਂਟ ਚੀਜ਼ ਆ ਉਹ ਹੈਗੀ ਆ ਇਹਨਾਂ ਦੀ ਆਟੋ ਫੋਕਸ ਉਹਨੂੰ ਕਹਿੰਦੇ ਆ ਡੂਅਲ ਪਿਕਸਲ ਆਟੋ ਫੋਕਸ ਉਹ ਜਨਾਬ ਇੰਡਸਟਰੀ ਲੀਡਿੰਗ ਆਟੋ ਫੋਕਸ ਸਿਸਟਮ ਸਮਝਿਆ ਜਾਂਦਾ ਆ ਉਹਦਾ ਹਾਲੇ ਤੱਕ ਕੋਈ ਮੈਚ ਨਹੀਂ ਕਰ ਸਕਿਆ ਉਹਨਾਂ ਦੇ ਵੀ ਬਹੁਤ ਅੱਛੇ ਨੇ ਲਾਈਕ ਸੋਨੀ ਦਾ ਕਾਫੀ ਅੱਛਾ ਆ ਹੋਰ ਜਿਹੜੇ ਬਾਕੀ ਕੈਮਰਾਜ਼ ਨੇ ਉਹਨਾਂ ਦਾ ਵੀ ਮਤਲਬ ਇੰਨੇ ਬੁਰੇ ਨਹੀਂ ਹੈਗੇ ਲੇਕਿਨ ਜਦੋਂ ਉਹਨਾਂ ਤੁਸੀਂ ਕੰਪੈਰੀਜ਼ਨ ਕਰਦੇ ਹੋ ਕੈਨਨ ਦੀਆਂ ਸਿਸਟਮਸ ਦੇ ਨਾਲ ਅਤੇ ਫਿਰ ਤੁਸੀਂ ਆਲਵੇਜ਼ ਜਿਹੇ ਕਹੋਗੇ ਕਿ ਜਨਾਬ ਕੈਨਨ ਜਿਹੜੇ ਸਿਸਟਮਸ ਨੇ ਕੈਨਨ ਦਾ ਆਟੋ ਫੋਕਸ ਆ ਉਹ ਬਹੁਤ ਬਿਹਤਰ ਆ ਸੈਕਿੰਡਲੀ ਮੈਂ ਮੇਨਲੀ ਕੈਮਰਾ ਯੂਜ਼ ਕਰਿਆ ਕਰਨਾ ਆ ਵਲੋਗਿੰਗ ਵਾਸਤੇ ਅਤੇ ਵਲੋਗਿੰਗ ਵਾਸਤੇ ਇੱਕ ਮਤਲਬ ਆਈਡੀਅਲ ਸਿਚੁਏਸ਼ਨ ਹੁੰਦੀ ਹੈ ਕਿ ਅਗਰ ਤੁਸੀਂ ਉਹਦਾ ਵਲੋਗਿੰਗ ਕਰ ਰਹੇ ਹੋ ਤਾਂ ਤੁਹਾਨੂੰ ਨਜ਼ਰ ਆ ਰਿਹਾ ਹੈ ਕਿ ਤੁਸੀਂ ਕੀ ਰਿਕਾਰਡ ਕਰ ਰਹੇ ਹੋ ਉਹਦੇ ਵਾਸਤੇ ਬਿਹਤਰੀਨ ਇਹ ਹੁੰਦਾ ਹੈ ਕਿ ਤੁਹਾਡਾ ਕੈਮਰਾ ਐਸਾ ਹੋਵੇ ਜਿਹਦਾ ਮਤਲਬ ਵੈਰੀ ਐਂਗਲ ਹੋਵੇ LCD ਸਕਰੀਨ ਜਦੋਂ ਤੁਸੀਂ ਰਿਕਾਰਡ ਕਰੋ ਤੁਸੀਂ ਦੇਖ ਸਕੋ ਕਿ ਜਨਾਬ ਤੁਸੀਂ ਰਿਕਾਰਡ ਕੀ ਕਰ ਰਹੇ ਹੋ ਇਹਦੀ ਜਿਹੜੀ ਸਕਰੀਨ ਹੈ ਨਾ ਉਹ ਇੱਦਾਂ ਸਾਈਡ 'ਤੇ ਫਲਿੱਪ ਆਊਟ ਹੁੰਦੀ ਹੈ ਅਤੇ ਜਿਹੜੇ ਬਾਕੀ ਕੈਮਰਾਜ਼ ਨੇ ਨਾ ਜਿਹੜੇ ਸੋਨੀ ਦੇ ਕੈਮਰਾਜ਼ ਨੇ ਮੇਰੇ ਖਿਆਲ A6300 ਔਰ A6400 ਉਹਨਾਂ ਦੀ ਜਿਹੜੀ ਸਕਰੀਨਸ ਨੇ ਜਾਂ ਕੈਨਨ ਦੇ ਹੋਰ ਵੀ ਇਸ M50 ਦੇ ਜਿਹੜੇ ਮੁਕਾਬਲੇ ਦੇ ਕੈਮਰਾਜ਼ ਨੇ ਉਹਨਾਂ ਦੀ ਕਿਸੇ ਦੀ ਸਕਰੀਨ ਇੱਦਾਂ ਉੱਤੇ ਫਲਿੱਪ ਹੁੰਦੀ ਆ ਕਿਸੇ ਦੀ ਥੱਲੇ ਹੁੰਦੀ ਆ ਕਿਸੇ ਦੀ ਹੁੰਦੀ ਹੋਈ ਨਹੀਂ ਅਤੇ ਜਿਹਨਾਂ ਦੀ ਉੱਤੇ ਹੁੰਦੀ ਆ ਉਹ ਵੀ ਪ੍ਰੋਬਲਮੈਟਿਕ ਆ ਕਿਉਂਕਿ ਇੱਥੇ ਤੁਸੀਂ ਫੋਨ ਐਕਸਟਰਨਲ ਮਾਈਕ ਲਾਉਣਾ ਹੁੰਦਾ ਅਗਰ ਤੁਸੀਂ ਉਹ ਮਾਈਕ ਲਾਇਆ ਔਰ ਤੁਸੀਂ ਸਕਰੀਨ ਫਲਿੱਪ ਆਊਟ ਕੀਤੀ ਹੋਈ ਹੈ ਅਤੇ ਓਬਵੀਅਸਲੀ ਉਹ ਤੁਹਾਨੂੰ ਨਜ਼ਰ ਨਹੀਂ ਆਏਗਾ ਕਲੀਅਰਲੀ ਕਿ ਤੁਸੀਂ ਜਨਾਬ ਕੀ ਦੇਖ ਰਹੇ ਹੋ ਕੰਮ ਤਾਂ ਚਲਾ ਸਕਦੇ ਹੋ ਲੇਕਿਨ ਆਈਡੀਅਲੀ ਤਾਂ ਨਹੀਂ ਨਾ ਹੈ ਤੁਹਾਨੂੰ ਕਲੀਅਰ ਤਾਂ ਨਜ਼ਰ ਨਹੀਂ ਨਾ ਆ ਰਿਹਾ ਅਤੇ ਇਹਨਾਂ ਦੀ ਥੱਲੇ ਹੁੰਦੀ ਆ ਉਹ ਵੀ ਸੂਟ ਨਹੀਂ ਕਰਦੀ ਕਿਉਂਕਿ ਅਗਰ ਤੁਸੀਂ ਟਰਾਈਪੋਡ ਯੂਜ਼ ਕਰ ਰਹੇ ਹੋ ਥੱਲੇ ਅਤੇ ਓਬਵੀਅਸਲੀ ਟਰਾਈਪੋਡ ਜਿਹੜਾ ਆ ਉਹ ਸਕਰੀਨ ਦੇ ਰਸਤੇ 'ਚ ਹਾਇਲ ਹੋਏਗਾ ਅਤੇ ਇਹ ਸਾਰੀਆਂ ਚੀਜ਼ਾਂ ਸੀਗੀਆਂ ਜਿਹਨਾਂ ਦੇ ਜਿਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਇਹ ਕੈਮਰਾ ਬਾਏ ਕੀਤਾ ਮੈਂ ਕਾਫੀ ਵੀਡੀਓਜ਼ ਵਗੈਰਾ ਦੇਖੀਆਂ ਸੀਗੀਆਂ ਇੰਟਰਨੈਟ 'ਤੇ ਉਹਨਾਂ ਲੋਕਾਂ ਦੀ ਵਿਊਜ਼ ਦੇਖੇ ਸੀਗੇ ਜਿਹੜੇ ਮਤਲਬ
ਇਸ ਫੀਲਡ ਦੇ ਵਿੱਚ ਐਕਸਪਰਟੀਜ਼ ਰੱਖਦੇ ਨੇ, ਉਹਨਾਂ ਨੇ ਮਤਲਬ ਮੁਖਤਲਿਫ ਚੀਜ਼ਾਂ ਦਾ ਕੰਪੈਰੀਜ਼ਨ ਕਰਕੇ ਮੁਖਤਲਿਫ ਕੈਮਰਿਆਂ ਨੂੰ ਸਾਹਮਣੇ ਰੱਖਦੇ ਹੋਏ ਉਹਨਾਂ ਨੇ ਸਟਾਰਟਰਸ ਵਾਸਤੇ ਨਾ ਕੈਨਨ ਦਾ M50 ਹੀ ਰਿਕਮੈਂਡ ਕੀਤਾ। ਇਹ ਮਿਰਰਲੈਸ ਕੈਮਰਾ ਆ, ਇਹ DSLR ਕੈਮਰਾ ਨਹੀਂ ਹੈਗਾ। ਅਗਰ ਤੁਹਾਨੂੰ ਨਹੀਂ ਪਤਾ ਤਾਂ ਮੈਂ ਨਾਲ ਤੁਹਾਨੂੰ ਚੱਲਦੇ ਚੱਲਦੇ ਦੱਸ ਦੇਵਾਂ, ਜਿਹੜਾ ਕਨਵੈਂਸ਼ਨਲ DSLR ਕੈਮਰਾਜ਼ ਹੁੰਦੇ ਸੀਗੇ ਉਹਨਾਂ ਦੇ ਵਿੱਚ ਮਿਰਰਸ ਹੁੰਦੇ ਸੀਗੇ ਜਿਹੜੇ ਲਾਈਟ ਨੂੰ ਰਿਫਲੈਕਟ ਕਰਦੇ ਸੀਗੇ, ਅਤੇ ਫਾਈਨਲੀ ਜਿਹੜਾ ਆਪਟੀਕਲ ਵਿਊ ਫਾਇੰਡਰ ਸੀਗਾ ਤੁਹਾਨੂੰ ਉਹ 'ਚ ਨਜ਼ਰ ਆਉਂਦਾ ਸੀਗਾ ਕਿ ਤੁਸੀਂ ਕਿਹੜੀ ਚੀਜ਼ ਦਾ ਸ਼ਾਰਟ ਕੈਪਚਰ ਕਰ ਰਹੇ ਹੋ। ਫਾਈਨਲੀ ਜਦੋਂ ਤੁਸੀਂ ਸ਼ਟਰ ਦਾ ਬਟਨ ਪ੍ਰੈਸ ਕਰਦੇ ਸੀ ਉਹ ਮਿਰਰ ਜਿਹੜੇ ਨੇ ਉਹ ਰਾਸਤੇ 'ਚੋਂ ਹਟਦੇ ਸੀ, ਸ਼ਟਰ ਜਿਹੜਾ ਰਾਸਤੇ 'ਚੋਂ ਹਟਦਾ ਸੀ ਔਰ ਲਾਈਟ ਜਿਹੜੀ ਹੁੰਦੀ ਸੀ ਉਹ ਸੈਂਸਰ ਦੇ ਉੱਤੇ ਪੈਂਦੀ ਸੀ ਅਤੇ ਪਿਕਚਰ ਔਰ ਵੀਡੀਓ ਵਗੈਰਾ ਰਿਕਾਰਡ ਹੁੰਦੀ ਸੀ। ਜਿਹੜੇ ਇਹ ਕੈਮਰਾਜ਼ ਨੇ ਇਹਨਾਂ ਨੂੰ ਮਿਰਰਲੈਸ, ਜਿੱਦਾਂ ਕਿ ਨਾਮ ਤੋਂ ਹੀ ਜ਼ਾਹਰ ਆ ਮਿਰਰਲੈਸ ਨੇ, ਇਹਨਾਂ ਦੇ ਵਿੱਚ ਮਿਰਰ ਨਹੀਂ ਹੈਗੇ। ਇਹ ਅਗਰ ਤੁਸੀਂ ਇਹਨਾਂ ਦਾ ਦੇਖੋ ਨਾ ਮੇਨ ਆਈਡੀਆ ਇਹਨਾਂ ਦੀ ਉਹ ਜਿੱਦਾਂ ਆਪਣੇ ਫੋਨਾਂ ਦੇ ਕੈਮਰੇ ਨੇ ਨਾ, ਸਾਡੇ ਆਈਫੋਨ ਦਾ ਕੈਮਰਾ ਆ ਉਹਦੇ 'ਚ ਮਿਰਰ ਨਹੀਂ ਹੁੰਦਾ, ਸੇਮ ਟੈਕਨੋਲੋਜੀ ਇਹ 'ਚ ਯੂਜ਼ ਹੁੰਦੀ ਆ। ਇਹ ਜਿਹੜੀ ਲਾਈਟ ਪੈਂਦੀ ਉਹਨਾਂ ਡਾਇਰੈਕਟ ਸੈਂਸਰ 'ਤੇ ਪੈਂਦੀ ਆ ਔਰ ਮਿਰਰਸ ਦਾ ਕੋਈ ਚੱਕਰ ਨਹੀਂ ਹੈਗਾ। ਅਤੇ ਜਿਹੜਾ ਆ ਵਿਊ ਫਾਇੰਡਰ ਆ ਇਹ ਇਹ ਆਪਟੀਕਲ ਵਿਊ ਫਾਇੰਡਰ ਨਹੀਂ ਹੈਗਾ, ਇਹ ਇਲੈਕਟ੍ਰੋਨਿਕ ਵਿਊ ਫਾਇੰਡਰ ਆ, ਕਿਉਂਕਿ ਜਦੋਂ ਲਾਈਟ ਪੈਂਦੀ ਉਹ ਇਲੈਕਟ੍ਰੋਨਿਕਲੀ ਕਮਿਊਨੀਕੇਟ ਹੁੰਦੀ ਆ ਇੱਥੇ ਇਹਦੇ ਵਿੱਚ। ਇਟਸ ਨਾਟ ਆਪਟੀਕਲ ਕਿ ਸ਼ੀਸ਼ਿਆਂ ਦੇ ਥਰੂ ਰਿਫਲੈਕਟ ਹੋ ਕੇ ਨਹੀਂ ਪੈਂਦੀ ਹੈਗੀ। ਅਤੇ ਸਿੰਸ ਇਹਦੇ ਵਿੱਚ ਉਹ ਨਹੀਂ ਹੈਗੇ ਮਿਰਰਸ ਨਹੀਂ ਹੈਗੇ, ਇਹਦੀ ਬੈਟਰੀ ਛੋਟੀ ਆ, ਹਰ ਚੀਜ਼ ਮਤਲਬ ਸਾਈਜ਼ ਵਗੈਰਾ ਛੋਟਾ ਆ, ਇਸ ਲਈ ਇਹ ਮਤਲਬ ਇਹਨੂੰ ਤੁਸੀਂ ਕਹਿ ਸਕਦੇ ਹੋ ਕਿ ਨਵੀਂ ਟੈਕਨੋਲੋਜੀ ਆ ਜਿਹੜੀ ਇਨ ਹੋ ਰਹੀ ਆ ਔਰ DSLR ਜਿਹੜੀ ਆ ਉਹ ਆਹਿਸਤਾ ਆਹਿਸਤਾ ਫੇਜ਼ ਆਊਟ ਹੋ ਜਾਣੀ ਆ। ਚਲੋ ਜੀ, ਇਹ ਮੇਰਾ ਕੈਮਰਾ, ਮੇਰੇ ਲੈਂਸਿਸ ਜਿਹੜੇ ਮੈਂ ਬਾਏ ਕੀਤੇ ਨੇ, ਅਤੇ ਹੋਪਫੁਲੀ ਅੱਜ ਤੋਂ ਬਾਅਦ ਜਿਹੜੇ ਤੁਸੀਂ ਵੀਡੀਓਜ਼ ਦੇਖਿਆ ਕਰੋਗੇ ਉਹ ਇਸ ਕੈਮਰੇ ਦੇ ਥਰੂ ਦੇਖਿਆ ਕਰੋਗੇ। ਅਤੇ ਮੈਂ ਬਹੁਤ ਐਕਸਾਈਟਿਡ ਹਾਂ, ਬੜਾ ਖੁਸ਼ ਹਾਂ, ਆਈ ਕਾਂਟ ਵੇਟ ਟੂ ਸਟਾਰਟ ਯੂਜ਼ਿੰਗ ਇਟ। ਅਤੇ ਇਨਸ਼ਾਅੱਲਾ ਜੀ, ਆਪਣਾ ਖਿਆਲ ਰੱਖਿਓ ਬਹੁਤ ਸਾਰਾ, ਔਰ ਤੁਹਾਡੇ ਨਾਲ ਮੁਲਾਕਾਤ ਹੋਏਗੀ ਅਗਲੇ ਵੀਡੀਓ ਦੇ ਵਿੱਚ। ਅਤੇ ਥੈਂਕ ਯੂ ਵੈਰੀ ਮੱਚ। ਅਗਰ ਤੁਸੀਂ ਮੇਰਾ ਚੈਨਲ ਹਾਲੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਮੈਂ ਰਿਕੁਐਸਟ ਕਰਾਂਗਾ ਕਿ ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਔਰ ਇਹ ਜਿਹੜੀ ਚੀਜ਼ ਹੁੰਦੀ ਹੈ ਇਨਕਰੇਜ ਕਰਦੀ ਹੈ ਮੇਰੇ ਅੱਗੇ ਬੰਦਿਆਂ ਨੂੰ ਨਿਊ ਕੰਟੈਂਟ ਬਣਾਉਣ ਵਾਸਤੇ, ਨਵੀਆਂ ਵੀਡੀਓਜ਼ ਬਣਾਉਣ ਵਾਸਤੇ। ਆਪਣਾ ਬਹੁਤ ਸਾਰਾ ਖਿਆਲ ਰੱਖਿਓ, ਅੱਲਾ ਹਾਫਿਜ਼।